खबर जो मुद्दा बने दी खास पेशकश लैके मैं विजयपाल सिंह बराड़ तुहाडे सामने हाजिर हाँ। तो इस खास पेशकश दे विच असी रोजाना दे आधार पर नज़र पाउंदे हाँ उन्हां खबरां ते जो खास तौर पर दर्शकों के लिए जाननिया जरूरी ने, जो खास तौर पर दर्शकों का ध्यान मंगदियां ने। सो ऐसियां खबरां असी इस खास पेशकश के जरिए दर्शकों के सामने रखते हैं। सो शुरू करते हैं साडा अज का यह सफर। रैसलिंग दे अखाड़े च तुरंतर पहलवानां नूं तूल चटाउण वाली देश की पहली अर्जुन अवार्डी पहलवान गीतिका जाखड़ विवादां च घिर गई है। हरियाणा पुलिस च डीएसपी दे अहुदे ते तैनात गीतिका जाखड़ की दबंगई सीसीटीवी च कैद हुई है। पूरा मामला की है इस रिपोर्ट के जरिए देखो। सीसीटीवी च कैद इन तस्वीरां नूं जरा गौर दे नाल देखो। रात का वेला ते अचानक पुलिस की गड्डी पहुंचती है। महिला डीएसपी गड्डी तो उतरती है। पहलवानी च देश देरी तगमिया की झड़ी लाने वाली गीतिका जाखड़ है। गीतिका एक शख्स का कॉलर फाड़ती है। इन्हें च बाकी दे पुलिसकर्मी भी गड्डी तो उतरते ने अते फिर कुटमार शुरू हो जाती है। फतेहाबाद च डीएसपी अहदे ते तैनात गीतिका जाखड़ ते अपने भरा दे नाल मिलके दादा ते चाचा दे परिवार दे नाल कुटमार दे इल्जाम लगे ने। कुटमार दी सीसीटीवी फुटेज हिसारदी है जिथे अग्रोहां पिंड दे विच जद्दी मकान नूं लैके दोवां पक्खां दे विच विवाद चल रहा। हालांकि गीतिका जाखड़ दे मुताबिक उह सिर्फ अपने चाचा दे मुंडे नूं समझाउण गई सी। उन्हां दे नाल कोई कुटमार नहीं कीती। पर सीसीटीवी फुटेज च जो तस्वीरां कैद होईयां ने उन्हां नूं वेख के कुछ दसण दी लोड़ नहीं है कि आखिर गीतिका जाखड़ किस मकसद दे नाल चाचे दे घर गई सी। उथे गीतिका के खिलाफ उन्हें चाचा ने अग्रोहा थाने च शिकायत भी दी है, जदों कि गीतिका के भरा नायब तहसीलदार बलराज जाखड़ ने भी अपने चाचा ते उन्हें परिवार से कुटमार का मामला दर्ज कराया। कुश्ती के अखाड़े च गीतिका जाखड़ की उपलब्धियां शानदार रही ने, पर डीएसपी के अहदे ते तैनात हुई गीतिका की दबंगई सवालों के घेरे के विच है। हिसार तो संदीप सैनी, न्यूज़ 18। संगरूर च जमीनी विवाद नूं लैके एक नौजवान ने अपने ही चाचे ते भरा ते गोलियां चला दित्तियां। दोहां दी हालत गंभीर बनी हुई है। फिलहाल पुलिस ने 307 दा परचा दर्ज कर लिया है। संगरूर च एक नौजवान ने अपने ही चाचे ते उसके मुंडे ते गोलियां चला दित्तियां। मामला संगरूर के टंडोली कला पिंड दा है। दो भरावां दे विच प्लॉट नूं लैके लंबे समय तो विवाद चल रहा सी। दोहां दे परिवार इसे गल नूं लैके एक दूजे तो रंजिश रखते सन। रंजिश इन्नी वध गई कि खून दे रिश्ते ही सफेद हो गए। भतीजे ने अपने ही चाचे अते उसदे मुंडे ते गोलियां चला दित्तियां। हमले च दोवें भरा गंभीर जख्मी होए ने। इन्हां नूं लाशरी हस्पताल च लिजाया गया। रौला ता जी आही है, बस थोंदा रौला है। साडे कोले सबूत ने, ओदे कोले कुछ है नहीं। फिर अज कीवें घटना वापरी इह? बस ओही गल्लां जिहां कर दित्ती जी बैठे बैठे। फिलहाल मुलजम खिलाफ धारा 307 तहत परचा दर्ज कर लिया ते मामले की जांच की जा रही है। सवेरे सानू इनफॉर्मेशन मिली सी कि फायरिंग हुई है जी टंडोली कला ते मौके ते जब पुलिस गई है तां पता लगा कि एक जगपाल सिंह उर्फ भोला ते उहदा बेटा दर्शन सिंह दे गोली वजी है ते ਉਹ ਹੁਣ ਰਜਿੰਦਰਾ ਹਸਪਤਾਲ ਪਟਿਆਲੇ ਰੈਫਰ ਕਰਤੇ ਨੇ ਤੇ ਉੱਥੇ ਹੈਗੇ ਨੇ ਉਹ ਤੇ ਬਾਕੀ ਇਨਫੋਰਮੇਸ਼ਨ ਸਾਨੂੰ ਇਹ ਪਤਾ ਲੱਗਿਆ ਕਿ ਆਪਣਾ ਤਰਸੇਮ ਸਿੰਘ ਨਾਂ ਦੇ ਵਿਅਕਤੀ ਨੇ ਗੋਲੀ ਚਲਾਈ ਹੈ ਤੇ ਅੱਗੇ ਹੋਰ ਮਾਮਲਾ ਐਫਆਈਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਹੋਰ ਜੋ ਵੀ ਨਿਕਲੂਗਾ ਉਹ ਸਾਹਮਣੇ ਲਿਆਵਾਂਗੇ। ਅੱਜ ਹਾਲਾਤ ਇਹੋ ਗਏ ਨੇ, ਲੋਕ ਜ਼ਮੀਨਾਂ ਅੱਗੇ ਰਿਸ਼ਤਿਆਂ ਨੂੰ ਭੁੱਲ ਗਏ ਨੇ। ਜ਼ਮੀਨ ਜਾਇਦਾਦ ਦੇ ਆਪਣਿਆਂ ਦੀ ਜਾਨ ਦੇ ਹੀ ਦੁਸ਼ਮਣ ਬਣਨ ਲੱਗੇ ਨੇ। ਸੰਗਰੂਰ ਤੋਂ ਚਰਨਜੀਵ ਕੌਸ਼ਲ, ਨਿਊਜ਼ 18 ਪੰਜਾਬ। श्री मुक्तसर साहब च पुलिस ने अफीम सने एक नौजवान नूं गिरफ्तार किया है। मुलजम झारखंड का रहने वाला दस्या जा रहा है। पुलिस उसके नैटवर्क का पता लाने दी कोशिशों च है।
ਪੰਜਾਬ ਦੀਆਂ ਸਰਹੱਦਾਂ ਵਿੱਚ ਨਸ਼ਾ ਕਿੰਨੀ ਆਸਾਨੀ ਦੇ ਨਾਲ ਐਂਟਰ ਹੋ ਰਿਹਾ ਹੈ ਅਤੇ ਨਸ਼ੇ ਦਾ ਨੈਟਵਰਕ ਕਿੰਨੀ ਦੂਰ ਤੱਕ ਫੈਲਿਆ ਮੁਕਤਸਰ ਸਾਹਿਬ ਤੋਂ ਆਈ ਖਬਰ ਤੋਂ ਸਾਫ਼ ਜ਼ਾਹਿਰ ਹੋ ਜਾਂਦਾ ਹੈ ਇੱਥੇ ਪੁਲਿਸ ਨੇ ਇੱਕ ਤਸਕਰ ਨੂੰ ਗ੍ਰਿਫਤਾਰ ਕੀਤਾ ਜੋ ਝਾਰਖੰਡ ਦਾ ਰਹਿਣ ਵਾਲਾ ਸੀ ਅਤੇ ਪੰਜਾਬ ਚ ਲਿਆ ਕੇ ਨਸ਼ਾ ਵੇਚਦਾ ਸੀ ਨਾਕੇਬੰਦੀ ਦੌਰਾਨ ਪੁਲਿਸ ਨੇ ਇਸ ਸ਼ਖਸ ਨੂੰ ਰੋਕਿਆ ਅਤੇ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਤੋਂ 2 ਕਿਲੋ ਅਫੀਮ ਬਰਾਮਦ ਹੋਈ ਹੈ ਇਸ ਨੂੰ ਸਪਲਾਈ ਲਈ ਲਿਜਾ ਰਿਹਾ ਸੀ ਮੁਲਜ਼ਮ ਇੱਥੇ ਕਿਸੇ ਹੋਟਲ ਚ ਰੁਕਿਆ ਹੋਇਆ ਸੀ ਜਦੋਂ ਸਾਡੀ ਇੱਕ ਪੁਲਿਸ ਪਾਰਟੀ ਬੋਡਾ ਗੁਜਰ ਰੋਡ ਤੇ ਚੈਕਿੰਗ ਕਰ ਰਹੀ ਸੀਗੀ ਉੱਥੇ ਸਾਨੂੰ ਇੱਕ ਸੁਨੀਲ ਕੁਮਾਰ ਯਾਦਵ ਨਾਮ ਦਾ ਬੰਦਾ ਅਸੀਂ ਉਹਨੂੰ ਨੈਬ ਕੀਤਾ ਉਹਦੇ 'ਚ ਜਦੋਂ ਅਸੀਂ ਉਹਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ 2 ਕਿਲੋ ਜਿਹੜੀ ਅਫੀਮ ਅਸੀਂ ਬਰਾਮਦ ਕੀਤੀ ਆ ਅਤੇ ਐੱਨ ਡੀ ਪੀ ਐੱਸ ਐਕਟ ਦੇ ਅਧੀਨ ਅਸੀਂ ਮੁਕੱਦਮਾ ਨੰਬਰ 233 28/2021 ਅਸੀਂ ਰਜਿਸਟਰ ਕੀਤਾ ਦਰਅਸਲ ਪੁਲਿਸ ਨੂੰ ਖੁਫੀਆ ਜਾਣਕਾਰੀ ਮਿਲੀ ਜਿਸ ਦੇ ਆਧਾਰ ਤੇ ਤਲਾਸ਼ੀ ਅਭਿਆਨ ਚਲਾਇਆ ਗਿਆ ਜਿਸ ਤੋਂ ਬਾਅਦ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਇਹ ਝਾਰਖੰਡ ਦਾ ਮੁੰਡਾ ਹੈਗਾ ਅਤੇ ਕੱਲ੍ਹ ਹੀ ਇਹ ਜਿਹੜਾ ਪਰਸੋਂ ਹੀ ਜਿਹੜਾ ਇਹ ਆਇਆ ਸੀਗਾ ਆਪਣੇ ਇੱਥੇ ਕੋਈ ਹੋਟੇਲ ਵਗੈਰਾ 'ਚ ਜਿਵੇਂ ਆਪਣੇ ਕੰਮ ਲੇਬਰ ਦਾ ਜਿਹੜਾ ਕੰਮ ਕਰਦੇ ਆ ਉਹਦੇ ਸੰਬੰਧ ਵਿੱਚ ਇੱਥੇ ਆਇਆ ਸੀਗਾ ਸਾਨੂੰ ਇਨਫੋਰਮੇਸ਼ਨ ਸੀਗੀ ਅਤੇ ਅਸੀਂ ਆਪਣੀ ਜਿਹੜੀ ਚੈਕਿੰਗ ਇਹ ਵਧਾ ਰੱਖੀ ਹੈ ਜਿਹੜਾ ਆਪਾਂ ਨਸ਼ਿਆਂ ਖਿਲਾਫ਼ ਜਿਹੜਾ ਸੀ ਜੰਗ ਪੰਜਾਬ ਪੁਲਿਸ ਵੱਲੋਂ ਛੇੜੀ ਗਈ ਹੈ ਉਧਰ ਪੁਲਿਸ ਨੇ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ 'ਤੇ ਲੈ ਲਿਆ ਅਤੇ ਪਤਾ ਲਗਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਨਸ਼ੇ ਦਾ ਇਹ ਨੈਟਵਰਕ ਕਿੰਨੀ ਦੂਰ ਤੱਕ ਫੈਲਿਆ ਹੋਇਆ ਹੈ ਉਸ ਦੇ ਨਾਲ ਹੋਰ ਕੌਣ ਕੌਣ ਸ਼ਾਮਿਲ ਹੈ ਮੁਕਤਸਰ ਸਾਹਿਬ ਤੋਂ ਸੂਚਪਾ ਨਿਊਜ਼ 18 ਪੰਜਾਬ ਤੇ ਗੱਲ ਉਸ ਘੁਟਾਲੇ ਦੀ ਜਿਸ ਤੇ ਅਧਿਕਾਰੀ ਪਰਦਾ ਪਾਉਣ ਦੀ ਕੋਸ਼ਿਸ਼ 'ਚ ਲੱਗੇ ਨੇ ਪੂਥਲਾ ਵਿਧਾਨ ਸਭਾ ਖੇਤਰ ਵਿੱਚ ਵਿਕਾਸ ਦੇ ਨਾਂ ਤੇ ਸਰਪੰਚ ਤੇ ਕਰੀਬ 21 ਕਰੋੜ ਰੁਪਏ ਗਬਨ ਦੇ ਆਰੋਪ ਲੱਗੇ ਨੇ ਪਰ ਘੁਟਾਲੇ ਦੇ ਕਾਗਜ਼ਾਤ ਤੇ ਅਧਿਕਾਰੀ ਕੁੰਡਲੀ ਮਾਰ ਕੇ ਬੈਠੇ ਨੇ ਤਲਾਬ 'ਚ ਤਬਦੀਲ ਸੜਕਾਂ ਅਤੇ ਮੁੱਖ ਸੁਵਿਧਾਵਾਂ ਨਾਲ ਜੂਝਦੇ ਹੋਏ ਲੋਕ ਤਸਵੀਰਾਂ ਪ੍ਰਥਲਾ ਵਿਧਾਨ ਸਭਾ ਖੇਤਰ ਦੇ ਸਤੋਈ ਪਿੰਡ ਦੀਆਂ ਨੇ ਜਿਸ ਦੀ ਸੂਰਤ ਵੇਖ ਕੇ ਸਰਕਾਰੀ ਅਫਸਰ ਵੀ ਚੈਨ ਦੀ ਨੀਂਦ ਸੋ ਰਹੇ ਨੇ ਸਵਾਲ ਇਹ ਹੈ ਕਿ ਵਿਕਾਸ ਦੇ ਨਾਂ ਤੇ ਉਸ ਘੁਟਾਲੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਿਸ ਨੂੰ ਸਾਬਕਾ ਵਿਧਾਇਕ ਟੇਕ ਚੰਦ ਸ਼ਰਮਾ ਉਜਾਗਰ ਕਰ ਚੁੱਕੇ ਨੇ ਸਾਬਕਾ ਵਿਧਾਇਕ ਦੇ ਮੁਤਾਬਿਕ ਮੌਜੂਦਾ ਸਰਪੰਚ ਨੇ ਕਰੋੜਾਂ ਦਾ ਘੁਟਾਲਾ ਕੀਤਾ ਹੈ ਅਤੇ ਸਭ ਕੁਝ ਅਧਿਕਾਰੀਆਂ ਦੀ ਮੁੱਲੀਭੁਗਤ ਦਾ ਨਤੀਜਾ ਹੈ इतने रिकॉर्ड दे रखे हैं बाकी वो आज तक आगे बढ़ नहीं पाई पता ना क्या कारण है या तो विधायक दबा रहे हैं या कोई राजनीतिक और संरक्षण मिल रहा है मैंने तो अपने पीरियड में उस टाइम पे भी इस चीज़ की इंक्वायरी करने के लिए बोला था मैं कहता हूँ कि इस केस में दूध का दूध पानी का पानी होना चाहिए चाहे कोई भी इन्वॉल्व है इसमें बचना नहीं चाहिए ਸਾਬਕਾ ਸਰਪੰਚ ਸੁਭਾਸ਼ ਸ਼ਰਮਾ ਦੀ ਮੰਨੀਏ ਤਾਂ ਵਿਕਾਸ ਕੰਮਾਂ ਨੂੰ ਲੈ ਕੇ ਉਹਨਾਂ ਦੇ ਨਾਂ ਤੇ ਕਰੀਬ 20 ਕਰੋੜ 48 ਲੱਖ ਰੁਪਏ ਦਾ ਘਟਾਲਾ ਹੋਇਆ ਅਧਿਕਾਰੀਆਂ ਨੂੰ ਸਾਰੇ ਸਬੂਤ ਦੇਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ ਐਸ ਡੀ ਐਮ ਸਾਹਿਬ ਕੋ ਵੀ ਡੀ ਸੀ ਸਾਹਿਬ ਕੋ ਵੀ ਬੀ ਡੀ ਓ ਸਾਹਿਬ ਕੋ ਵੀ ਸਭ ਕੋ ਲਿਖਿਤ ਮੈਂ ਸ਼ਿਕਾਇਤ ਕੀ ਹੋਈ ਹੈ ਲੇਕਿਨ ਮੇਰੀ ਕਹੀਂ ਕੋਈ ਸੁਣਵਾਈ ਨਹੀਂ ਹੋਈ ਐਸ ਡੀ ਐਮ ਸਾਹਿਬ ਨੇ ਔਰ ਬੀ ਡੀ ਓ ਸਾਹਿਬ ਨੇ ਤੋ ਮਿਲੀ ਭਗਤ ਕਰਕੇ ਜਾਂਚ ਕੋ ਦਫ਼ਤਰ ਦਾਖਲ ਕਰਨੇ ਕੇ ਲੀਏ ਫਾਈਲ ਭੇਜ ਦੀ और बी डी ओ साहब कहते हैं कि जिसने 6 करोड़ 32 लाख के काम कर रखे हैं 6 करोड़ 32 लाख के कर रखे हैं तो बाकी पैसा कहाँ है विकास कामों के नाते करीब 21 करोड़ की हेराफेरी का जेकर हिसाब किताब मौजूदा सरपंच के कोल है तो उन्हें पूरा लेखा जोखा देना चाहिए जेकर अजिहा नहीं है तो फिर सवाल यह है कि अधिकारी इस घोटाले से पर्दा पा रहे हैं फरीदाबाद तो अनिल राठी न्यूज 18 ਨਵਾਂਸ਼ਹਿਰ ਦਾ ਇੱਕ ਪਰਿਵਾਰ ਆਪਣਾ ਘਰ ਬਾਰ ਛੱਡ ਕੇ ਕਿਤੇ ਹੋਰ ਜਾਣ ਨੂੰ ਮਜਬੂਰ ਹੋ ਗਿਆ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ ਆਖਿਰ ਉਹ ਕਿਹੜੇ ਲੋਕ ਨੇ ਜਿਨ੍ਹਾਂ ਤੋਂ ਇਸ ਪਰਿਵਾਰ ਨੂੰ ਇੰਨਾ ਖੌਫ ਹੈ ਕਿ ਆਪਣਾ ਘਰ ਬਾਰ ਛੱਡਣ ਨੂੰ ਹੀ ਮਜਬੂਰ ਹੋਣਾ ਪੈ ਗਿਆ ਇਸ ਰਿਪੋਰਟ ਦੇ ਜ਼ਰੀਏ ਦੇਖੋ ਨਵਾਂਸ਼ਹਿਰ ਦੇ ਪਿੰਡ ਜੰਬੋਵਾਲ ਦਾ ਇਹ ਪਰਿਵਾਰ ਆਪਣਾ ਜੱਦੀ ਪਿੰਡ ਛੱਡਣ ਨੂੰ ਮਜਬੂਰ ਹੋ ਗਿਆ ਪਰਿਵਾਰ 'ਚ ਇੰਨਾ ਖੌਫ ਪੈਦਾ ਹੋ ਗਿਆ ਹੈ ਕਿ ਉਹ ਆਪਣਾ ਘਰ ਬਾਰ ਛੱਡ ਹੁਸ਼ਿਆਰਪੁਰ ਜਾ ਕੇ ਰਹਿਣ ਦਾ ਮਨ ਬਣਾ ਰਹੇ ਨੇ ਇਸ ਪਰਿਵਾਰ ਦੀ ਹੀ ਜ਼ੁਬਾਨੀ ਸੁਣੋ ਆਖਿਰ ਇਹਨਾਂ ਨੂੰ ਕਿਸ ਦਾ ਡਰ ਸਤਾ ਰਿਹਾ
23 ਚੋਈ ਬਣੀ ਮੇਰੀ ਜੀ ਮੈਨੂੰ 11 ਦਿਨ ਮੈਂ ਹਸਪੀਟਲ ਰਹਿ ਗਿਆ ਜੀ ਸਰਕਾਰੀ 'ਚ ਮੇਰੇ ਦੰਦ ਟੁੱਟੇ ਸੀਗੇ ਮੇਰਾ ਜੀ ਸਿਰ ਫਟਿਆ 4 ਟਾਂਕੇ ਲੱਗੇ ਸੀ ਲੱਤ ਫੈਕਚਰ ਆਇਆ ਸੀਗਾ ਜੀ ਪੂਰੀ ਜਾ ਕੇ ਸਾਨੂੰ ਦੂਜੀ ਮਿਲੀ ਜੀ ਉੱਥੇ ਯਾਨੀ ਕਿ ਉਹਨੇ ਇਨਸਾਫ ਨਹੀਂ ਤਾਂ ਕਿਸੇ ਨੇ ਜੀ ਇਨਸਾਫ ਨਹੀਂ ਹੋਇਆ ਸਾਡਾ ਹੁਣ ਤੁਸੀਂ ਕੀ ਕਰ ਰਹੇ ਹੋ ਸਰ ਅਸੀਂ ਇੱਥੋਂ ਜਾਣ ਲੱਗੇ ਜੀ ਇੱਥੋਂ ਪਿੰਡ ਛੱਡ ਗਏ ਕਾਰਨ ਸਰ ਸਾਡੀ ਸੁਣਵਾਈ ਹੈ ਨਹੀਂ ਕਿਸੇ ਪਾਸੇ ਜੀ ਤੁਸੀਂ ਪਿੰਡ ਸਰਪੰਚ ਨੂੰ ਦੱਸਿਆ ਕੋਈ ਸਾਰਿਆਂ ਨੂੰ ਪਤਾ ਜੀ ਸਾਰਿਆਂ ਨੂੰ ਦੱਸਿਆ ਜੀ ਕੀ ਕਿਹਾ ਉਹਨਾਂ ਨੇ ਉਹਨਾਂ ਕੁਛ ਨਹੀਂ ਸਰ ਸਾਰੇ ਬੱਲਾ ਦੂਜਾ ਹੋਇਆ ਉਹ ਕਹਿੰਦੇ ਨਹੀਂ ਅਸੀਂ ਕਹਿੰਦੇ ਤੁਸੀਂ ਥਾਣੇ ਜਾ ਕੇ ਗੱਲ ਕਰੋ ਕਿਹੜੀ ਕਰਨੀ ਆ ਜੀ ਨਹੀਂ ਤੁਸੀਂ ਕਿਰਾਏ ਕਰਨ ਦੇ ਜਾਂ ਥੋੜਾ ਆਪਾਂ ਜਿੱਦੀ ਨਹੀਂ ਸਰ ਆਪਣਾ ਜਿੱਦੀ ਮਕਾਨ ਹੈ ਨਰੇਸ਼ ਤੇ ਪਹਿਲਾਂ ਹੀ ਜਾਨਲੇਵਾ ਹਮਲਾ ਹੋ ਚੁੱਕਿਆ ਪਿੰਡ ਦੇ ਹੀ ਕੁਝ ਲੋਕ ਨਰੇਸ਼ ਅਤੇ ਉਸਦੇ ਪਰਿਵਾਰ ਨਾਲ ਰੰਜਿਸ਼ ਰੱਖਦੇ ਨੇ ਅਤੇ ਕਈ ਵਾਰ ਜਾਨੂੰ ਮਾਰਨ ਦੀਆਂ ਧਮਕੀਆਂ ਦੇ ਚੁੱਕੇ ਨੇ ਨਰੇਸ਼ ਦੇ ਮਾਤਾ ਪਿਤਾ ਇਸ ਡਰ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ ਉਹਨਾਂ ਦਾ ਇਲਜ਼ਾਮ ਹੈ ਕਿ ਪਿੰਡ ਦੀ ਪੰਚਾਇਤ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੀ ਕਿਉਂਕਿ ਪਿੰਡ 'ਚ ਧੜੇ ਬਣੇ ਹੋਏ ਨੇ ਜਮਾਨਤ ਮੇਰੇ ਬੇਟੇ ਨੂੰ ਕਰਵਾਉਣੀ ਪਈ ਜੀ ਕਾਹਦਾ ਕਹਿੰਦੇ 57 ਕਾਹਦਾ ਪੇਪਰ ਉਹ ਮੇਰੇ ਬੇਟੇ ਤੇ ਕੀਤਾ ਜੀ ਮੁੰਡਾ ਤੱਕਰ ਧਮਕੀਆਂ ਦੇਣ ਦਾ ਜੀ ਮੈਂ ਹੋਰ ਨਾ ਮੁੰਡਾ ਮਰ ਜਾਵੇ ਤੇ ਫਾਇਦਾ ਕੀ ਹੈ ਸਾਨੂੰ ਅਸੀਂ ਮਿਲਣ ਲੱਗੀ ਇਸ ਤੋਂ ਮੈਂ ਇੰਨਾ ਬਿਹਤਰ ਪਹਿਲਾਂ ਹੀ ਕਿਰਾਏ 'ਤੇ ਚੱਲੇ ਜੀ ਕਿਤੇ ਪਾਸੇ ਹੋ ਜਾਵਾਂਗੇ ਜੀ ਮਸਲਾ ਤਾਂ ਦੋ ਤੱਕ ਮੁੰਡਾ ਮਾਰ ਕੇ ਫੇਰ ਕਿਆ ਕਰਾਂਗੇ ਜੀ ਅਸੀਂ ਹੁਣ ਧਮਕੀਆਂ ਮਿਲਣ ਡਈਆਂ ਇਹਨੂੰ ਮੈਂ ਦੀਆਂ ਧਮਕੀਆਂ ਮਿਲ ਗਈਆਂ ਕਹੀ ਵੀ ਕੰਮ ਆਏਗਾ ਜੀ ਹੁਣ ਤੁਸੀਂ ਨਵਾਂ ਛੜੇ ਸ਼ੋਰਪਿੰਡ ਚੱਲ ਜਾਓਗੇ ਤਾਂ ਉੱਥੇ ਵੀ ਹੋਣੀ ਸਾਡੇ ਕਰੂਗੇ ਸਾਡੀ ਕਰੂਗੇ ਮਾੜੇ ਮੋਟੇ ਹੋਊਗੇ ਯਾਨੀ ਕਿ ਹੁਣ ਸਾਡੇ ਇੱਥੇ ਤੱਕ ਹੈ ਹੀ ਨਹੀਂ ਕੋਈ ਦੂਰ ਹੈ ਨਹੀਂ ਕੋਈ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ 'ਚ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਇਸ ਲਈ ਉਹਨਾਂ ਪਿੰਡ ਛੱਡਣ ਦਾ ਮਨ ਬਣਾਇਆ ਪਰਿਵਾਰ ਨੂੰ ਪ੍ਰਸ਼ਾਸਨ ਤੋਂ ਵੀ ਮਦਦ ਦੀ ਉਮੀਦ ਨਹੀਂ ਹੈ ਨਵਾਂਸ਼ਹਿਰ ਤੋਂ ਸ਼ੈਲੇਸ਼ ਨਿਊਜ਼ 18 ਪੰਜਾਬ ਖਬਰ ਨਵਾਂਸ਼ਹਿਰ ਤੋਂ ਹੈ ਜਿੱਥੇ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸਨੇ ਕਈ ਸਵਾਲ ਖੜੇ ਕਰ ਦਿੱਤੇ ਨੇ ਬਿਨਾਂ ਕਾਗਜ਼ੀ ਕਾਰਵਾਈ ਦੇ 1134 ਕਾਰਤੂਸ ਗਾਇਬ ਪਾਏ ਗਏ ਜਿਸ ਤੋਂ ਬਾਅਦ ਗਨ ਹਾਊਸ ਦੇ ਮਾਲਕ ਦੇ ਖਿਲਾਫ ਵੀ ਐਕਸ਼ਨ ਹੋਇਆ ਨਵਾਂਸ਼ਹਿਰ 'ਚ ਗਨ ਹਾਊਸ ਵਿੱਚੋਂ ਬਿਨਾਂ ਕਾਗਜ਼ੀ ਕਾਰਵਾਈ ਦੇ 134 ਕਾਰਤੂਸ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਉਹ ਗਨ ਹਾਊਸ ਜਿਹੜਾ DC ਦਫ਼ਤਰ ਦੇ ਸਾਹਮਣੇ ਹੈ ਤਾਂ ਫਿਰ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋਣੇ ਤਾਂ ਸੁਭਾਵਿਕ ਹੀ ਨੇ ਗਨ ਹਾਊਸ ਦੇ ਮਾਲਕ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਤਾਂ ਫਿਰ ਪੁਲਿਸ ਦਾ ਐਕਸ਼ਨ ਵੀ ਨਜ਼ਰ ਆਇਆ ਨਵਾਂਸ਼ਹਿਰ ਦੇ SP ਦੀ ਅਗਵਾਈ 'ਚ ਜਾਂਚ ਹੋਈ ਤਾਂ ਖੁਲਾਸਾ ਹੋਇਆ ਕਿ 1 ਮਈ 2020 ਤੋਂ ਲੈ ਕੇ 2 ਜੁਲਾਈ 2021 ਤੱਕ ਬਿਨਾਂ ਕਾਗਜ਼ੀ ਕਾਰਵਾਈ ਦੇ 1134 ਕਾਰਤੂਸ ਲਾਪਤਾ ਪਾਏ ਗਏ ਜਿਨ੍ਹਾਂ 'ਚ ਰਿਵਾਲਵਰ ਦੇ 452 ਰੌਂਦ ਪਿਸਤੌਲ ਦੇ 60 ਤੇ ਗਨ ਦੇ 622 ਰੌਂਦ ਗਾਇਬ ਨੇ ਇੱਕ ਪੱਤਰ ਇੰਸਪੈਕਟਰ ਜਨਰਲ 19 OCCU ਇੰਟੈਲੀਜੈਂਸ ਮਾਲੀ ਤੋਂ ਜਾਰੀ ਹੋਇਆ ਸੀ ਸਾਰੇ ਸੀਨੀਅਰ ਅਫਸਰਾਂ ਨੂੰ DIG IG ਨੂੰ ਜਾਰੀ ਹੋਇਆ ਸੀ ਗੈਂਗਸਟਰ ਸੰਬੰਧੀ ਰੌਂਦਾ ਸੰਬੰਧੀ ਜਿਸ ਪੱਤਰ ਦੀ ਪੜਤਾਲ ਸਾਡੇ DSP ਸਬ ਡਿਵੀਜ਼ਨ ਸ਼ਵਿੰਦਰ ਸਿੰਘ ਜੀ ਅਤੇ SPD ਸਾਹਿਬ ਸਰਦਾਰ ਵਜੀਤ ਸਿੰਘ ਖਹਿਰਾ ਨੇ ਇਨਕੁਆਇਰੀ ਕੀਤੀ ਸੀ ਇਨਕੁਆਇਰੀ ਕਰਨ ਤੋਂ ਬਾਅਦ ਸਰਕਾਰੀ ਵਕੀਲ ਦੀ ਓਪੀਨੀਅਨ ਲੈ ਕੇ ਵਿਜੇ ਗਨ ਹਾਊਸ ਦੀ ਵੀ ਉਹਨੂੰ ਬੁਲਾਇਆ ਗਿਆ ਜਿਹੜਾ ਵਿਜੇ ਗਨ ਹਾਊਸ ਆ ਉਹਦੇ ਅਸਲਾ ਚੈੱਕ ਕੀਤਾ ਰੌਂਦ ਚੈੱਕ ਕੀਤੇ ਰਜਿਸਟਰ ਚੈੱਕ ਕੀਤਾ ਜਿਸ ਵਿੱਚ ਵੱਖ ਵੱਖ ਰੌਂਦ ਘੱਟ ਪਾਏ ਗਏ ਰੌਂਦ ਕੁੱਲ ਰੌਂਦ 1134 ਜਾਂਚ ਦੇ ਬਾਅਦ ਪੁਲਿਸ ਨੇ ਗਨ ਹਾਊਸ ਦੇ ਮਾਲਕ ਖਿਲਾਫ਼ ਆਰਮਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਮੁਲਜ਼ਮ ਨੂੰ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ 1134 ਦੇ ਸਟਾਕ ਮੁਤਾਬਕ ਘੱਟ ਪਾਏ ਗਏ ਰਿਵਾਲਵਰ ਦੇ 452 ਪਿਸਟਲ ਦੇ 60 ਤੇ ਗਨ ਦੇ 622 ਵਿਜੇ ਗਨ ਹਾਊਸ ਚੰਡੀਗੜ੍ਹ DC ਦਫ਼ਤਰ ਦੇ ਸਾਹਮਣੇ ਗਨ ਹਾਊਸ ਉਹਨਾਂ ਦਾ ਜੀ ਉਹਨਾਂ ਦੇ ਪਰਚਾ ਦਰਜ ਹੋਇਆ 195 ਨੰਬਰ 27 8 PC 21 ਨੂੰ ਜੀ ਅੰਡਰ ਸੈਕਸ਼ਨ 30 ਆਰਮਜ ਐਕਟ ਦੇ ਤਹਿਤ ਮੁਕੱਦਮਾ ਦਰਜ ਹੋਇਆ ਵਿਜੇ ਗਨ ਹਾਊਸ ਜਾਂਚ ਦੇ ਬਾਅਦ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਫਿਰ ਸਵਾਲ ਪੈਦਾ ਹੋਣੇ ਸੁਭਾਵਿਕ ਨੇ ਕਿ ਬਿਨਾਂ ਕਾਗਜ਼ੀ ਕਾਰਵਾਈ ਦੇ ਕਾਰਤੂਸ ਕਿਉਂ ਦਿੱਤੇ ਗਏ ਆਖਿਰ ਕਾਰਤੂਸ ਲੈਣ ਵਾਲੇ ਕੌਣ ਨੇ ਇਹਨਾਂ ਸਵਾਲਾਂ ਦਾ ਜਵਾਬ ਜਾਣਨਾ ਵੀ ਜ਼ਰੂਰੀ ਹੈ ਤੇ ਡੂੰਘਾਈ ਨਾਲ ਜਾਂਚ ਦੇ ਬਾਅਦ ਹੀ ਅਸਲ ਤਸਵੀਰ ਸਾਫ਼ ਹੋਵੇਗੀ ਨਵਾਂਸ਼ਹਿਰ ਤੋਂ ਸ਼ੈਲੇਸ਼ ਕੁਮਾਰ ਨਿਊਜ਼ 18
खबर गढ़शंकर तो है जिथे पुलिस का तस्करा खिलाफ एक्शन नजर आया। पुलिस ने नाकाबंदी दौरान एक क्वांटल भुक्की बरामद की है जबकि मुलजम फरार होने च कामयाब रहे। गढ़शंकर पुलिस नु चैकिंग दौरान कामयाबी हासिल हुई है जिथे एक क्वांटल भुक्की समेत कार नु कब्जे च लिया जबकि एक समेत मुलजम मौके तो फरार हो गई। दरअसल एसएसपी दे निर्देश ते पुलिस पार्टी गश्त कर रही सी ते जदों पुलिस मुलाजम बंगा रोड वाल नु वध रहे सन तां रस्ते च पुल दे कोल कुछ व्यक्ति दो कारा विचों बोरियां उतार रहे सन ते जिवें तस्करां दी नजर पुलिस ते पई मौके तो फरार हो गए जबकि एक बोरा उत्थे रह गया। पुलिस ने फिर भी मुलजमान का पीछा नहीं छड़िया ते पिंड ईस्टपुर नेड़े एक स्विफ्ट कार नु कब्जे च लिया जबकि मुलजम फरार होने च सफल रहे ते कब्जे च लई कार विच भुक्की दे चार बोरे बरामद किए गए। गश्त दौरान अपने पिंड मोलाबादपुर वालों गढ़शंकर आ रहे थे ते जदों असीं गढ़शंकर पुल ते पुजे तां दो गड्डियां जिहड़ियां उत्थे खड़िया थी जिन्होंने विचों कुछ बंदे बोरियां ला के थले रख रहे थे ते इन्हां ने पुलिस की गड्डी नूं आ के आउंदी देख के इन्हां दोनों गड्डियां दे विच जिहड़ियां बोरियां लाईआं सी उह लद के भजन की कोशिश की जिन्हों ने असीं रोकण की कोशिश की पर उन्होंने साडी गड्डी साइड मार के गड्डी भजा के लै गए। पुलिस मुताबिक बरामद कीतियां पांच बोरियां दे विचों एक क्विंटल भुक्की बरामद हुई है। पुलिस ने एनडीपीएस एक्ट तहत मामला दर्ज किया है ते कार्रवाई शुरू कर दी है। आप बंदे अंधेरे का फायदा उठा के जिहड़े उत्थों दौड़ गए गड्डी की तलाशी ली तो चार बोरियां जिहड़ियां टोडियां दीआं उत्थों बरामद हुई विचों एक कुल जिहड़ियां पांच बोरियां 20 किलो दीआं बरामद हुई कुल एक क्विंटल टोडे जिहड़े असीं उत्थे बरामद किए ते बाकी गड्डी दे विचों कुछ कागजात मिले जिन्हां दे आधार ते असीं इहदी तफ्तीश अगे तोर रहे हां उत्थों बाकी हुण जिद्दां जिद्दां हो गई उस तों बाद हुण एक गड्डी जिहड़ी काबू आ गई एक भज गई है। फिलहाल तस्कर पुलिस दे शिकंजे तो बाहर ने हालांकि पुलिस वालों जल्द गिरफ्तारी का दावा किया जा रहा है कदों गिरफ्त च आएंगे ये सवाल अजे बरकरार है। गढ़शंकर तो संजीव कुमार न्यूज 18 पंजाब। ते खबर जो मुद्दा बने दी इस खास पेशकश च फिलहाल इना ही मैनू दो इजाजत धन्यवाद।